बच्चों आज ते बीए फोर्थ सेमेस्टर की वर्चुअल क्लास दे विच तुहाडा स्वागत है। असीं खेतरीय दलां वाला जिहड़ा चैप्टर है वो कर रहे हैं और इहदे विच असीं लास्ट जिहड़ा साडा क्वेश्चन बनता है या लास्ट जिहड़ा साडा टॉपिक हैगा है श्रोमणी अकाली दल। ये एक खेतरीय दल है, इहदे उत्ते अज की वर्चुअल क्लास दे विच जिहड़ी है चर्चा होगी। सो ये जिहड़ा तुहाडा टॉपिक हैगा दो लैक्चर्स दे विच जिहड़ा है जिहड़ा कवर होगा। सो मैं तुहाडे नाल एक जिहड़ा हैगा हुण डाकूमेंट जिहड़ा है वो शेयर करन लगा। ठीक है जी, मैनू मैं ठीक है जी, मैं थोड़े नाल डाकूमेंट शेयर किया। ये जिहड़ा हैगा श्रोमणी अकाली दल का इतिहास, श्रोमणी अकाली दल की विचारधारा है वो बारे जिहड़ी, और पार्टी डिस्प्यूट्स की है, अकाली दल का जिहड़ा विभाजन है वो कितनी बारी होया। सो ये उत्ते जिहड़ा असीं डिटेल जिहड़ी है चर्चा जिहड़ी है अज करांगे। सो अगर अकाली दल दे असीं जन्म की गल करिए ते अकाली दल का जिहड़ा जन्म हैगा है वह 1920 दे विच होया। ठीक है जी, अगर ये विचारधारा की गल करिए असीं तो जिहड़ी इहदी विचारधारा है राइट सेंटर राइट सिख सेंट्रिक स्टेट ए पोलिटिकल पार्टी हैगी है, मतलब सेंटर राइट सिख स्टेट सेंट्रिक पार्टी इहनूं जिहड़ा हैगा कहा जाता है। हुण तुहानूं सारयां नूं पता है श्रोमणी गुरद्वारा प्रबंधक कमेटी, श्रोमणी गुरद्वारा प्रबंधक कमेटी जिहड़ी है उहदा प्रमुख काम सीगा जिहड़े गुरद्वारे सीगे भारत दे विच उहनां दी देखभाल करना। 1920 तों पहलां जिहड़े सिख गुरद्वारे सी उहनां दी देखरेख वास्ते कोई जिहड़ी है संस्था नहीं सी। ठीक है जी, 1920 दे विच जिहड़ा हैगा इत्थे श्रोमणी का इलैक्शन ऑफ इंडिया वन लैटर सुखबीर बादल इट इज कंट्रोल्स दी बॉडीज ऑफ श्रोमणी गुरुद्वारा प्रबंधक कमेटी ते पहले असीं थोड़ी जिही जिहड़ी है चर्चा कर लैने। श्रोमणी गुरुद्वारा प्रबंधक कमेटी जिहड़ी है उहनूं असीं SGPC भी कहने हैं। सो ये जिहड़ी ऑर्गेनाइजेशन है इहदा प्रमुख काम हैगा मैनेजमेंट ऑफ गुरुद्वाराज इन सिख प्लेसिस ऑफ वर्शिप इन थ्री स्टेट्स, पंजाब हरियाणा हिमाचल प्रदेश एंड यूनियन टेरेटरी ऑफ चंडीगढ़। सो ये जी SGPC बनी है, SGPC का प्रमुख काम जिहड़े इन तीन चार राज्यों के गुरुद्वारे है उन्हां दी मैनेजमेंट नू लैके जिहड़ा है उन्हां दी मैनेजमेंट सिख जिहड़ी है SGPC जिहड़ी है करदी है। सो जिहड़ी SGPC है उन्हूं गवर्न कौन करदा, उन्हूं या चलांदा कौन है? SGPC नू पंजाब दा जिहड़ा मुख्यमंत्री है वह चलांदा है। SGPC मैनेजिस, आ देखो जी SGPC जी मैनेजिस की करती है। SGPC SGPC मैनेजिस सिक्योरिटी फाइनेंशियल फैसिलिटी मेंटेनेंस ऑफ रिलीजियस आस्पेक्ट्स ऑफ गुरुद्वारास एज वेल एज पीस एज वेल एज कीपिंग आर्कोलॉजिकल रेयर सीक्रेट आर्किटेक्ट्स इंक्लूडिंग वेपन्स क्लोथ्स एंड बुक्स एंड राइटिंग्स ऑफ सिख गुरुस। ठीक है जी, बीबी जगीर कौर जिहड़ी सी वह पहली SGPC की जिहड़ी सी महिला प्रधान सी। सो अगर फाउंडेशन फाउंडेशन की गल करिए असी, ठीक है, SGPC की 1920 दे विच दिमर्जिंग अकाली लीडरशिप समन द जनरल असैम्बली ऑफ सिख्स होल्डिंग द शेड्स ऑफ ओपीनियन ऑन 15 नवंबर 1920 इन वेनिसिटी ऑफ अकाल तख्त इन अमृतसर। हुण की होया 1920 दे विच जिहड़ी अकाली लीडरशिप सीगी उस वेले दी उन्होंने 15 नवंबर 1920 नूं अकाल तख्त जिहड़ा हैगा अमृतसर दा उहदे विच जिहड़ा सीगा एक मीटिंग जिहड़ी बुलाई। द परपस ऑफ असैम्बली वॉज टू इलैक्ट द रीप्रजेंटेटिव कमेटी ऑफ सिख टू एडमिनिस्टर हरिमंदर साहब कंपलैक्स एंड इंपॉर्टेंट सिख गुरद्वारा। सो यह जी 1920 दे विच 15 नवंबर 1920 दे विच जिहड़ी मीटिंग हुई सी जिहदे विच प्रमुख अकाली लीडर जिहड़े सीगे शामिल सीगे, उहदा मकसद की सीगा? उहदा मकसद यह सीगा कि हरिमंदर साहब प्लस जिहड़े हिस्टोरिकल गुरद्वारा सीगे उहनां लई देख रेख वास्ते एक बॉडी नूं कॉन्स्टिट्यूट करना। दिनों बाद विच चल के जिहड़ा सीगा श्रोमणी गुरद्वारा प्रबंधक कमेटी जिहड़ा किया गया।
ठीक है जी, श्रोमणी गुरुद्वारा प्रबंधक कमेटी जिहड़ा किया गया। सो ए द बिफोर प्रपोज कॉन्फ्रेंस द ब्रिटिश सेटअप इज ओन कमेटी कंसिस्टिंग ऑफ 36 सिक्स टू मैनेज हरिमंदर साहब एंड सिक्स हैल्ड देयर शेड्यूल मीटिंग ऑन बिगर इन वन। ठीक है जी, उस तो बाद की होया, उस तो बाद अगर मैं इनू शॉर्ट कर देवां थोड़ा जिहा, उस तो बाद जिहड़ा सी एस जी बी सी जिहड़ी सीगी फॉर्म हो गई और उदे इर्द गिर्द ही जिहड़ी सीगी श्रोमणी अकाली दल पार्टी दा जिहड़ा है जन्म हुंदा है 1920-25 दे जिहड़ा समय काल है उदे विचकार। ठीक है जी, सो फिर गुरुद्वारा एक्ट बनिया जी 1920 तो मैलकम हेली द गवर्नर ऑफ पंजाब शोड द रेडीनेस टू असिस्ट द सिक्स ऑफ इंपॉर्टेंट गुरुद्वारा इन प्रोविंस और दो The five member committee constituted by Sikh members legislative congress. So 1925 ਦੇ ਵਿੱਚ ਕੀ ਹੋਇਆ, ਅਗਰ ਮੈਂ ਇਹਨੂੰ ਕੱਟ ਸ਼ਾਰਟ ਕਰਾਂ, 1925 ਦੇ ਵਿੱਚ ਜਿਹੜਾ ਸੀ ਗੁਰਦੁਆਰਾ ਐਕਟ ਆਫ 19 ਜਿਹੜਾ ਹੈ ਇਹ ਕੀ ਸੀਗਾ, ਇਟ ਵਾਜ਼ ਅ ਪੀਸ ਆਫ ਦ ਸਿੱਖ ਗੁਰਦੁਆਰਾਸ ਐਕਟ 1925 ਵਾਜ਼ ਅ ਪੀਸ ਆਫ ਲੈਜਿਸਲੇਸ਼ਨ ਇਨ ਬ੍ਰਿਟਿਸ਼ ਇੰਡੀਆ which legally defined the Sikh identity and brought the Sikh Gurdwaras under the control of elected body of Orthodox Sikhs. So, jada 1925 da Gurdwara Act siga, ude rahi SDPC nu jada si adhikar ditte gaye sige ki o jade 3000 state hangi hai, jade historical Gurdwara hagi hai, unna vich unna di jadi hai, dekh rekh jadi hai, kar sake. Thik hai ji, A ho gaya. Is to baad apan ठीक है जी, उस तो बाद ए हो गया, उस तो बाद 1953 दे विच द अमेंडमेंट टू द एक्ट अलाउड द रिजर्वेशन आउट ऑफ 20 सीट्स टू 140 सीट्स ऑफ एसजीपीसी बंग, मतलब सिख शेड्यूल कास्ट वास्ते जिहड़ा सीगा इहदे विच जिहड़ी सीगी प्रोविजन कीता गया, मतलब 1953 दे विच जिहड़ा श्रोमणी मतलब गुरुद्वारा एक्ट सीगा उहदे विच मतलब कि सोध करके जिहड़े 140 सीटां चों जिहड़ियां 20 सीटां सीगियां ਉਹ ਜਿਹੜੇ ਨੀਚਲੇ ਤਬਕੇ ਦੇ ਲੋਕ ਸੀ ਜਾਂ ਐਸ ਸੀ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਜਿਹੜੇ ਸੀ ਉਹਨਾਂ ਵਾਸਤੇ ਰਿਜ਼ਰਵ ਜਿਹੜੀਆਂ ਕੀਤੀਆਂ ਗਈਆਂ। ਉਸ ਤੋਂ ਬਾਅਦ 2016 ਦੇ ਵਿੱਚ ਜਿਹੜਾ 1925 ਦਾ ਗੁਰਦੁਆਰਾ ਐਕਟ ਹੈ ਉਹਦੇ ਵਿੱਚ ਵੀ ਜਿਹੜਾ ਇੱਕ ਫਿਰ ਦੁਬਾਰਾ ਤੋਂ ਸੋਧ ਕੀਤੀ ਗਈ ਉਹ ਸੀਗੀ ਕੀ ਸੀਗੀ, ਐਕਟ ਬਾਏ ਪਾਰਲੀਮੈਂਟ ਸਟੋਪ ਅਰਾਊਂਡ 7 million ਸ਼ੇਸ ਡਾਰੀ ਸਿੱਖਸ ਫਾਰ ਵੋਟਿੰਗ ਇਨ ਐਸ ਜੀ ਪੀ ਸੀ ਇਲੈਕਸ਼ਨਸ, ਮਤਲਬ ਜਿਹੜੇ ਸ਼ੇਸ਼ਧਾਰੀ ਸਿੱਖ ਸੀਗੇ ਉਹਨਾਂ ਨੂੰ ਐਸ ਜੀ ਪੀ ਸੀ ਦੇ ਵਿੱਚ ਵੋਟਿੰਗ ਨਾ ਕਰਨ ਇਸ ਵਾਸਤੇ ਇੱਕ ਲੈਜਿਸਲੇਸ਼ਨ ਪਾਰਲੀਮੈਂਟ ਦੇ ਵਿੱਚ ਜਿਹੜਾ ਸੀਗਾ ਲਿਆਂਦਿਆ ਗਿਆ, ਜਿਸ ਤੋਂ ਬਾਅਦ ਜਿਹੜਾ ਸੀ ਸ਼ੇਸ਼ਧਾਰੀ ਸਿੱਖ ਨੂੰ ਜਿਹੜਾ ਹੈ ਉਹ ਜਦੋਂ ਐਸ ਜੀ ਪੀ ਸੀ ਦੇ ਇਲੈਕਸ਼ਨ ਹੋਣਗੇ ਉਹਦੇ ਵਿੱਚ ਜਿਹੜਾ ਉਹਨਾਂ ਨੂੰ ਵੋਟਿੰਗ ਕਰਨ ਦੇ ਅਧਿਕਾਰ ਨਹੀਂ ਦਿੱਤਾ ਗਿਆ। ਠੀਕ ਹੈ ਜੀ, ਨਹੀਂ ਸੇਜਦਾਰੀ ਸਿੱਖਸ ਨੂੰ ਜਿਹੜਾ ਹੈ ਵੋਟਿੰਗ ਦਾ ਅਧਿਕਾਰ ਜਿਹੜਾ ਸੀਗਾ ਉਹ 2016 ਤੋਂ ਬਾਅਦ ਜਿਹੜਾ ਸੀਗਾ ਉਹ ਦਿੱਤਾ ਗਿਆ, 2016 ਤੋਂ ਬਾਅਦ ਦਿੱਤਾ ਗਿਆ ਉਹਨਾਂ ਨੂੰ। ਠੀਕ ਹੈ ਜੀ, ਹੁਣ ਦ ਪ੍ਰੈਜ਼ੀਡੈਂਟ, ਅੱਛਾ ਹੁਣ ਇਹਦੇ ਐਸ ਜੀ ਪੀ ਸੀ ਦੇ ਹੁਣ ਤੱਕ ਪ੍ਰਧਾਨ ਕਿਹੜੇ ਕਿਹੜੇ ਲਏ ਆ, ਪਹਿਲਾ ਪ੍ਰਧਾਨ ਇਹਦਾ 1900 ਜਿਹੜਾ ਬਿਫੋਰ ਮਤਲਬ ਸਿੱਖ ਗੁਰਦੁਆਰਾ ਐਕਟ ਸੁੰਦਰ ਸਿੰਘ ਮਜੀਠਾ ਪਹਿਲਾ ਪ੍ਰਧਾਨ ਸੀ 12 ਅਕਤੂਬਰ 1920 ਤੋਂ ਲੈ ਕੇ 14 ਅਗਸਤ 1921 ਤੋਂ, ਫਿਰ ਖੜਕ ਸਿੰਘ ਫਿਰ 14 ਅਗਸਤ 1919 ਫਰਵਰੀ 1922 ਤੋਂ ਲੈ ਕੇ, ਫਿਰ ਸੁੰਦਰ ਸਿੰਘ ਰਾਮਗੜੀਆ ਠੀਕ ਹੈ 19 ਫਰਵਰੀ 22 ਤੋਂ ਲੈ ਕੇ 16 ਜੁਲਾਈ 1922 ਤੱਕ, ਫਿਰ ਮਹਿਤਾਬ ਸਿੰਘ 16 ਜੁਲਾਈ 1922 ਤੋਂ ਲੈ ਕੇ 1925 ਤੱਕ, ਫਿਰ ਮੰਗਲ ਸਿੰਘ 27 ਅਪ੍ਰੈਲ 1925 ਤੋਂ ਲੈ ਕੇ 2 ਅਕਤੂਬਰ 1926 ਤੋਂ। ਇਹ ਸੀਗੇ ਇਹ ਜਿਹੜੇ ਸਾਰੇ ਪ੍ਰਧਾਨ ਸੀਗੇ, ਇਹਨਾਂ ਨੇ ਬਾਅਦ ਵਿੱਚ ਚੱਲ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਿਆ ਸੀਗਾ ਉਹਦਾ ਉਹਦੀ ਵੀ ਨੀਂਹ ਜਿਹੜੀ ਸੀ ਰੱਖੀ ਸੀ, ਉਹਦੇ ਵਿੱਚ ਖੜਕ ਸਿੰਘ ਜੀ ਸੀਗੇ ਠੀਕ ਹੈ ਜੀ। ਫਿਰ ਜਦੋਂ 1925 ਦੇ ਵਿੱਚ ਸਿੱਖ ਗੁਰਦੁਆਰਾ ਐਕਟ ਬਣ ਗਿਆ ਉਸ ਤੋਂ ਬਾਅਦ ਜਿਹੜਾ ਸੀਗਾ ਖੜਕ ਸਿੰਘ ਜੀ ਜਿਹੜੇ ਸੀਗੇ ਉਹ ਦੁਬਾਰਾ ਜਿਹੜੇ ਸੀਗੇ ਉਹ ਪ੍ਰਧਾਨ ਬਣੇ ਜਿਹੜੇ ਸੀਗੇ ਐਸ ਜੀ ਪੀ ਸੀ ਦੇ ਖੜਕ ਸਿੰਘ। ਹੁਣ ਮੈਂ ਤੁਹਾਨੂੰ ਇੱਥੇ ਗੱਲ ਸਾਰੇ ਬੱਚਿਆਂ ਨੂੰ ਇਹ ਕਲੀਅਰ ਕਰ ਦੇਵਾਂ, ਜਿਹੜੀ ਅਕਾਲੀਆਂ ਨੂੰ ਲੀਡਰਸ਼ਿਪ ਆਉਂਦੀ ਹੈ ਉਹ ਜਿਹੜੇ ਗੁਰਦੁਆਰਿਆਂ ਦੇ ਜਥੇਦਾਰ ਹੁੰਦੇ ਹੈ ਜਾਂ ਉਹਦੇ ਵਿੱਚ ਜਿਹੜੇ ਪਾਰਟਿਸਿਪੇਟ ਕਰਦੇ ਹੈ
ਉਹ ਜਿਹੜੇ ਆ ਉਹ ਸਾਰੇ ਲੀਡਰ ਜਿਹੜੇ ਆ ਇਹਨਾਂ ਨੇ ਹੀ ਬਾਅਦ ਵਿੱਚ ਚੱਲ ਕੇ ਅਕਾਲੀ ਦਲ ਬਣਾਇਆ ਸੀਗਾ ਔਰ ਅਕਾਲੀ ਦਲ ਨੂੰ ਜਿਹੜੀ ਲੀਡਰਸ਼ਿਪ ਹੈ ਉਹ ਵੀ ਇੱਥੋਂ ਹੀ ਆਉਂਦੀ ਹੈ। ਅਕਾਲੀ ਦਲ ਨੂੰ ਲੀਡਰਸ਼ਿਪ ਇੱਥੋਂ ਨਹੀਂ ਆਉਂਦੀ, ਅਕਾਲੀ ਦਲ ਨੂੰ ਲੀਡਰ ਖੜਕ ਸਿੰਘ, ਤਾਰਾ ਸਿੰਘ, ਠੀਕ ਹੈ ਜੀ, ਤਾਰਾ ਸਿੰਘ ਜਿਹੜਾ ਸੀਗਾ ਇਹ ਫਾਊਂਡਰ ਮੈਂਬਰ ਸੀਗਾ ਅਕਾਲੀ ਦਲ ਦਾ, ਮਾਸਟਰ ਤਾਰਾ ਸਿੰਘ, ਠੀਕ ਹੈ ਜੀ। ਖੜਕ ਸਿੰਘ ਕੌਣ? ਬਾਬਾ ਖੜਕ ਸਿੰਘ ਵਾਸ ਬੋਰਨ ਇਨ ਸਿਆਲਕੋਟ ਇਨ ਬ੍ਰਿਟਿਸ਼ ਇੰਡੀਆ, ਹੀ ਵਾਸ ਇਨਵੋਲਵਡ ਇਨ ਇੰਡੀਅਨ ਇੰਡੀਪੈਂਡੈਂਸ ਮੂਵਮੈਂਟ ਐਂਡ ਵਾਸ ਪ੍ਰੈਜ਼ੀਡੈਂਟ ਆਫ ਸੈਂਟਰਲ ਸਿੱਖ ਲੀਗ। ਇਹ ਸੈਂਟਰਲ ਸਿੱਖ ਲੀਗ ਦਾ ਜਿਹੜਾ ਸੀਗਾ ਪ੍ਰੈਜ਼ੀਡੈਂਟ ਜਿਹੜਾ ਸੀਗਾ ਖੜਕ ਸਿੰਘ ਸੀਗਾ। ਉਸ ਤੋਂ ਬਾਅਦ ਅਗਰ ਤਾਰਾ ਸਿੰਘ, ਮਾਸਟਰ ਤਾਰਾ ਸਿੰਘ, ਸੋ ਜਲੰਧਰ ਦੇ ਵਿੱਚ ਇੱਕ ਲੋਕੈਲਿਟੀ ਹੈ ਉਹ ਮਾਸਟਰ ਤਾਰਾ ਸਿੰਘ ਦੇ ਨਾਂ 'ਤੇ, ਉਸ ਲੋਕੈਲਿਟੀ ਦਾ ਨਾਂ ਰੱਖਿਆ ਗਿਆ ਕਮਲ ਪੈਲਸ, ਜਿੱਥੇ ਹੋਟਲ ਹੈ ਉਹਦੇ ਸਾਹਮਣੇ ਜਿਹੜਾ ਹੈਗਾ। ਮਾਸਟਰ ਤਾਰਾ ਸਿੰਘ ਵਾਸ ਅ ਸਿੱਖ ਪੋਲੀਟੀਕਲ ਰਿਲੀਜੀਅਸ ਲੀਡਰ the first half of 20th century. He was instrumental in organizing Shromani Gurdwara Prabandhak Committee. Shromani Gurdwara Prabandhak Committee jadi bani si ude vich vi Master Tara Singh ne ek heuristic role play kita si, ek bahut vital jada siga role jada siga ude vich jada siga unhone play kita si, theek hai ji. Committee guiding the Sikhs during the partition, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਅਗਰ ਅਸੀਂ ਗੱਲ ਕਰੀਏ ਪ੍ਰੈਜ਼ੈਂਟਲੀ, ਅਗਰ ਅਸੀਂ ਗੱਲ ਕਰੀਏ ਪ੍ਰੈਜ਼ੈਂਟਲੀ ਇਹਦਾ ਪ੍ਰਧਾਨ ਕੌਣ ਹੈ? ਬੀਬੀ ਜਗੀਰ ਕੌਰ ਹੈ। ਉਸ ਤੋਂ ਪਹਿਲਾਂ ਗੋਬਿੰਦ ਸਿੰਘ ਲੌਂਗੋਵਾਲ ਸੀ, ਉਸ ਤੋਂ ਪਹਿਲਾਂ ਕਿਰਪਾਲ ਸਿੰਘ ਬਡੂੰਗਰ ਸੀਗਾ, ਉਸ ਤੋਂ ਪਹਿਲਾਂ ਅਵਤਾਰ ਸਿੰਘ ਮੱਕੜ ਸੀ, ਉਸ ਤੋਂ ਪਹਿਲਾਂ ਵੀ ਬੀਬੀ ਜਗੀਰ ਕੌਰ ਸੀਗੀ, ਉਸ ਤੋਂ ਪਹਿਲਾਂ ਅਵਰਿੰਦਰ ਸਿੰਘ ਪਹਿਕੋਲੇ ਸੀ, ਫਿਰ ਗੁਰਚਰਨ ਸਿੰਘ ਕੌਰਾ ਵੀ ਬੜੀ ਦੇਰ ਤੱਕ ਜਿਹੜੇ ਸੀਗੇ ਐਸ ਜੀ ਪੀ ਸੀ ਦੇ ਪ੍ਰਧਾਨ ਜਿਹੜੇ ਆ ਰਹੇ ਸੀ, ਅਕਾਲੀ ਲੀਡਰ ਵੀ ਸੀਗੇ, ਅਕਾਲੀ ਪਾਰਟੀ ਦੇ ਜਿਹੜੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਸੀਗੇ। ਔਰ ਅਗਰ ਅਸੀਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਤੇ ਪ੍ਰਕਾਸ਼ ਸਿੰਘ ਬਾਦਲ ਦਾ ਸੱਜਾ ਹੱਥ ਸੀ ਜਿਹੜਾ ਗੁਰਚਰਨ ਸਿੰਘ ਕੌਰਾ ਜਿਹੜੇ ਸੀਗੇ। ਫਿਰ ਜਗਦੇਵ ਸਿੰਘ ਤਲਵੰਡੀ ਵੀ ਰਹੇ ਹੈਗੇ ਜੀ। ਜਗੀਰ ਕੌਰ ਜਿਹੜੇ ਹੈ ਹੁਣ ਤੀਸਰੀ ਵਾਰੀ ਜਿਹੜੇ ਐਸ ਜੀ ਪੀ ਸੀ ਦੇ ਜਿਹੜੇ ਹੈ ਪ੍ਰਧਾਨ ਰਹੇ ਹੈ। ਫਿਰ ਮੋਹਨ ਸਿੰਘ ਤੂਰ ਵੀ ਰਹੇ ਹੈ ਜੀ, ਫਿਰ ਕਿਰਪਾਲ ਸਿੰਘ ਚੱਕ ਸ਼ੇਰਵਾਲ ਵੀ ਰਹੇ ਹੈ, ਫਿਰ ਸੰਤ ਚੰਨਣ ਸਿੰਘ ਰਹੇ ਹੈ, ਠੀਕ ਹੈ। ਇਹ ਸਾਰੇ ਜਿਹੜੇ ਹੈ ਇਹਦੇ ਜਿਹੜੇ ਹੈ ਪ੍ਰਮੁੱਖ ਜਿਹੜੇ ਹੈ ਉਹ ਲੀਡਰ ਇਹਦੇ ਰਹੇ ਹੈ। ਹੁਣ ਇਹ ਤਾਂ ਐਸ ਜੀ ਪੀ ਸੀ ਦਾ ਇਤਿਹਾਸ ਹੋ ਗਿਆ। ਐਸ ਜੀ ਪੀ ਸੀ ਦਾ ਇਤਿਹਾਸ ਦੱਸਣ ਦੇ ਪਿੱਛੇ ਇਹੀ ਮੰਸ਼ਾ ਸੀਗੀ ਕਿ ਐਸ ਜੀ ਪੀ ਸੀ ਦੇ ਵਿੱਚੋਂ ਹੀ ਜਿਹੜੀ ਹੈ ਅਕਾਲੀ ਲੀਡਰਸ਼ਿਪ ਨਿਕਲਦੀ ਹੈ, ਪਰ ਅਕਾਲੀਆਂ ਦਾ ਵਜੂਦ ਜਿਹੜਾ ਹੈ ਉਹ ਐਸ ਜੀ ਪੀ ਸੀ ਦੇ ਨਾਲ ਹੈ, ਠੀਕ ਹੈ। ਐਸ ਜੀ ਪੀ ਸੀ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਅਲੱਗ ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ। ਜਿੱਦਾਂ ਅਗਰ ਅਸੀਂ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਨੂੰ ਜਿਹੜੇ ਆਰ ਐਸ ਐਸ ਹੈ ਉਹ ਜਿਹੜੇ ਸਪੋਰਟ ਬੇਸ ਵੀ ਦਿੰਦੀ ਹੈ, ਉੱਦਾਂ ਵੀ ਸਾਰਾ ਕੁਛ ਜਿਹੜਾ ਹੈ ਉਹ ਜਿਹੜਾ ਹੈਗਾ ਕਰਦੀ, ਠੀਕ ਹੈ ਜੀ। ਉਸ ਤੋਂ ਬਾਅਦ ਅਗਰ ਹੁਣ ਆਪਾਂ ਜਿਹੜਾ ਹੈ ਦੁਬਾਰਾ ਆਪਣੇ ਜਿਹੜਾ ਹੈ ਟੋਪਿਕ 'ਤੇ ਜਿਹੜਾ ਕੋਨਸਨਟ੍ਰੇਟ ਕਰਦੇ ਹਾਂ, ਹੁਣ ਜਦੋਂ ਅਸੀਂ ਅਕਾਲੀ ਦਲ ਦੇ ਫਾਰਮੇਸ਼ਨ ਦੀ ਗੱਲ ਕਰਦੇ ਹਾਂ, ਠੀਕ ਹੈ ਜੀ, ਤਾਂ ਬੇਸਿਕ ਫਿਲਾਸਫੀ ਕੀ ਹੈ? ਅਕਾਲੀ ਦਲ ਵਾਸ ਟੂ ਗਿਵ ਪੋਲੀਟੀਕਲ ਵਾਇਸ ਟੂ ਸਿੱਖ ਇਸ਼ੂਜ਼। ਮੇਨ ਮੁੱਦਾ ਕੀ ਸੀਗਾ ਅਕਾਲੀ ਦਲ ਬਣਾਉਣ ਦਾ 1925 ਦੇ ਵਿੱਚ, ਕਿ ਜਿਹੜੀ ਸਿੱਖ ਵਾਇਸ ਹੈ ਉਹ ਪੂਰੇ ਸੰਸਾਰ ਦੇ ਵਿੱਚ ਸੁਣੀ ਜਾਵੇ ਔਰ ਸਿੱਖ ਏਜੰਡੇ ਨੂੰ ਜਿਹੜਾ ਹੈ ਜਾਂ ਪੰਥਿਕ ਏਜੰਡੇ ਨੂੰ ਜਿਹੜਾ ਹੈ ਉਹ ਅੱਗੇ ਜਿਹੜਾ ਹੈਗਾ ਵਧਾਇਆ ਜਾਵੇ, ਠੀਕ ਹੈ ਜੀ। ਉਸ ਤੋਂ ਬਾਅਦ ਅਗਰ ਇਹਦੀ ਆਈਡੀਓਲੋਜੀ ਦੀ ਗੱਲ ਕਰੀਏ ਅਸੀਂ, ਸ਼੍ਰੋਮਣੀ ਅਕਾਲੀ ਦਲ ਪਾਰਟੀਜ਼ ਕੋਨਸਟੀਟਿਊਸ਼ਨ ਹੈਜ਼ ਇੰਪੋਰਟੈਂਟ ਏਜੰਡਾ ਆਫ ਪ੍ਰੋਟੈਕਸ਼ਨ ਆਫ ਸਿੱਖ ਰਿਲੀਜਨ ਐਂਡ ਓਬਜੈਕਟਿਵਸ ਆਫ ਕਮਿਊਨਿਟੀ। ਬੇਸਿਕਲੀ ਜਦੋਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਜਿਹੜੀ ਵਿਚਾਰਧਾਰਾ ਹੈ ਉਹ ਲੋਕਤੰਤਰ 'ਚ ਵਿਸ਼ਵਾਸ ਕਰਦੇ ਹੈ, ਇਹ ਨਹੀਂ ਹੈ, ਠੀਕ ਹੈ। ਉਹ ਸਮਾਜਵਾਦ ਵਿੱਚ ਵੀ ਵਿਸ਼ਵਾਸ ਰੱਖਦੇ ਹੈ, ਉਹ ਜਿਹੜੇ ਵੈਸਟਰਨ ਕਨਸੈਪਟ ਹੈਗਾ ਹੈ ਉਹਦੇ ਵਿੱਚ ਵਿਸ਼ਵਾਸ, ਪਰ ਮੇਨ ਇਹਨਾਂ ਦਾ ਜਿਹੜਾ ਪੋਲੀਟੀਕਲ ਵੋਟ ਬੈਂਕ ਹੈ ਜਾਂ ਮੇਨ ਇਹਨਾਂ ਦੀ ਵਿਚਾਰਧਾਰਾ ਕੀ ਹੈ, ਜਿਹੜੀ ਸਿੱਖ ਕਮਿਊਨਿਟੀ ਹੈ ਉਹਦੀ ਪੋਲੀਟੀਕਲ ਵੋਇਸ ਜਿਹੜੀ ਹੈ ਪੂਰੇ ਵਿਸ਼ਵ ਦੇ ਵਿੱਚ ਕਿੱਦਾਂ ਪਹੁੰਚਾਉਣੀ, ਔਰ ਜਿਹੜੇ ਸਿੱਖ ਇਸ਼ੂਜ਼ ਹੈਗੇ ਆ ਜਾਂ ਸਿੱਖ ਓਬਜੈਕਟਿਵਸ ਹੈਗੇ ਆ ਉਹਨਾਂ ਨੂੰ ਕਿੱਦਾਂ ਰਿਸੋਲਵ ਕਰਾਉਣਾ ਸੈਂਟਰ ਗਵਰਨਮੈਂਟ ਕੋਲੋਂ ਜਾਂ ਹੋਰ ਜਿਹੜੀਆਂ ਸੰਸਥਾਵਾਂ ਕੋਲੋਂ, ਠੀਕ ਹੈ ਜੀ। ਇਹ ਜਿਹੜੇ ਸੀਗੇ ਪ੍ਰਮੁੱਖ। ਅਗਰ ਪ੍ਰੈਜ਼ੈਂਟਲੀ ਅਸੀਂ ਇਹਦੀ ਗੱਲ ਕਰੀਏ, ਰਾਜ ਸਭਾ ਦੇ ਵਿੱਚ ਇਹਦੇ 3 ਮੈਂਬਰ ਨੇ, ਲੋਕ ਸਭਾ ਦੇ ਵਿੱਚ ਜਿਹੜੇ ਹੈ ਇਹਦੇ 2 ਮੈਂਬਰ ਨੇ। ਹੁਣ ਅਸੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹਦੀ ਜਿਹੜੀ ਵਿਚਾਰਧਾਰਾ ਹੈ ਉਹਦੀ ਅਸੀਂ ਜਿਹੜਾ ਹੈ ਗੱਲ ਜਿਹੜੀ ਹੈ ਕਰ ਲੈਂਦੇ ਹਾਂ।
ਹੁਣ ਉਹਦੀ ਉਹਦੀ ਬੇਸਿਕ ਵਿਚਾਰਧਾਰਾ ਕੀ ਹੈ ਸ਼੍ਰੋਮਣੀ ਅਕਾਲੀ ਦਲ ਦੀ? ਹੁਣ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਕਈ ਵਾਰੀ ਸਰਕਾਰ ਜਿਹੜੀ ਹੈ ਬਣਾ ਚੁੱਕੀ ਹੈ। ਹੁਣ ਜਿੱਦਾਂ ਮੈਂ ਅਗਰ ਇਹਦਾ ਇਤਿਹਾਸਿਕ ਪਰਿਪੇਕਸ਼ ਦੇਖਾਂ ਤਾਂ ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲੀ ਵਾਰੀ ਜਿਹੜੀ ਹੈ ਪੰਜਾਬ ਦੇ ਵਿੱਚ ਜਦੋਂ ਸਰਕਾਰ ਬਣਾਈ ਸੀ 27 ਮਾਰਚ 1977 ਤੋਂ ਲੈ ਕੇ 14 ਜੂਨ 1971 ਤੱਕ ਜਿਹੜੀ ਸੀ ਪੰਜਾਬ ਦੇ ਵਿੱਚ ਅਕਾਲੀ ਸਰਕਾਰ ਜਿਹੜੀ ਸੀ ਰਹੀ। ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀ ਪਹਿਲੀ ਵਾਰੀ ਪੰਜਾਬ ਦੇ ਮੁੱਖ ਮੰਤਰੀ 1970 ਦੇ ਵਿੱਚ ਬਣੇ ਸੀ। ਉਸ ਤੋਂ ਬਾਅਦ ਅਗਰ ਗੱਲ ਕਰੀਏ ਪ੍ਰਕਾਸ਼ ਸਿੰਘ ਬਾਦਲ ਦੂਜੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਬਣੇ 1977 ਦੇ ਵਿੱਚ। ਇਹ ਸਰਕਾਰ ਜਿਹੜੀ ਸੀ 17 ਫਰਵਰੀ 1980 ਤੱਕ ਜਿਹੜੀ ਸੀ ਚੱਲੀ। ਉਸ ਤੋਂ ਬਾਅਦ ਅਗਰ ਅਸੀਂ ਗੱਲ ਕਰੀਏ ਸੁਰਜੀਤ ਸਿੰਘ ਬਰਨਾਲਾ ਜਿਹੜੇ ਸੀਗੇ ਮੁੱਖ ਮੰਤਰੀ ਬਣੇ ਅਕਾਲੀ ਦਲ ਵੱਲੋਂ 29 ਸਪਟੈਂਬਰ 1985 ਤੋਂ ਲੈ ਕੇ 11 ਜੂਨ 1987 ਤੱਕ। ਕਿਉਂਕਿ ਅਗਰ ਉਹ ਟਾਈਮ ਦੇਖੀਏ 84 ਤੋਂ ਲੈ ਕੇ ਅਗਰ 87 ਦਾ ਅਸੀਂ ਟਾਈਮ ਦੇਖੀਏ ਪੰਜਾਬ ਦੇ ਵਿੱਚ ਜਿਹੜਾ ਸੀਗਾ ਆਤੰਕਵਾਦ ਸੀਗਾ, ਪੰਜਾਬ ਦੀ ਜਿਹੜੀ ਸਿਚੁਏਸ਼ਨ ਸੀ ਬਹੁਤ ਜ਼ਿਆਦਾ ਖਰਾਬ ਸੀਗੀ। ਸੋ ਸੁਰਜੀਤ ਸਿੰਘ ਬਰਨਾਲਾ ਦੀ ਜਿਹੜੀ ਸਰਕਾਰ ਸੀਗੀ ਉਹਨੂੰ ਪ੍ਰੀ ਮਚਿਓਰ ਜਿਹੜਾ ਸੀਗਾ ਮਤਲਬ ਕਿ ਸੈਂਟਰ ਨੇ ਉੱਥੇ ਜਿਹੜਾ ਸੀਗਾ ਆਪਣੇ ਪ੍ਰੈਜੀਡੈਂਟ ਰੂਲ ਜਿਹੜਾ ਸੀਗਾ ਲਗਾ ਦਿੱਤਾ ਸੀਗਾ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ 1985 ਦੇ ਵਿੱਚ ਜਿਹੜਾ ਸੀਗਾ ਇਸ ਕਰਕੇ ਜਿਹੜੀ ਸਰਕਾਰ ਪੂਰੇ 5 ਸਾਲ ਨਹੀਂ ਕੱਢ ਸਕੀ। ਫਿਰ ਪ੍ਰਕਾਸ਼ ਸਿੰਘ ਬਾਦਲ ਜਿਹੜਾ ਹੈ ਤੀਸਰੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਬਣੇ 1997 ਦੇ ਵਿੱਚ। ਇਹ ਸਰਕਾਰ ਨੇ ਆਪਣਾ ਕਾਰਜਕਾਲ ਪੂਰਾ ਕੀਤਾ 26 ਫਰਵਰੀ 2002 ਤੱਕ ਇਹ ਪੰਜਾਬ ਦੇ ਮੁੱਖ ਮੰਤਰੀ ਬਣੇ। ਫਿਰ ਪ੍ਰਕਾਸ਼ ਸਿੰਘ ਬਾਦਲ 1 ਮਾਰਚ 2007 ਤੋਂ ਲੈ ਕੇ 16 ਮਾਰਚ 2017 ਤੱਕ ਜਿਹੜਾ ਸੀ ਦੋ ਵਾਰੀ ਫਿਰ ਦੁਬਾਰਾ ਮੁੱਖ ਮੰਤਰੀ ਬਣੇ। ਸੋ ਅਗਰ ਸਭ ਨਾਲੋਂ ਬਜ਼ੁਰਗ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਜਿਹੜਾ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜਾ ਹੈਗਾ ਲਿਆ ਜਾਂਦਾ। ਇਸੇ ਤਰ੍ਹਾਂ ਅਗਰ ਸੋ ਅਗਰ ਇਹਦੀ ਪੋਲਿਸੀਜ਼ ਐਂਡ ਪ੍ਰੋਗਰਾਮਸ ਦੀ ਅਸੀਂ ਗੱਲ ਕਰਦੇ ਹਾਂ ਅਕਾਲੀ ਦਲ ਦੀ, ਉਹਦੇ ਵਿੱਚ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਮੋਸਟਲੀ ਜਿਹੜਾ ਹੈ ਆਈਡੀਓਲੋਜੀ ਪੈਂਥਿਕ ਜਿਹੜਾ ਏਜੰਡਾ ਹੈਗਾ ਹੈ ਜਾਂ ਪੰਥ ਦਾ ਜਿਹੜਾ ਏਜੰਡਾ ਹੈਗਾ ਹੈ ਉਹਦੇ ਜਿਹੜਾ ਹੈ ਇਰਦ ਗਿਰਦ ਜਿਹੜਾ ਹੈ ਘੁੰਮਦਾ ਹੈਗਾ। ਠੀਕ ਹੈ ਜੀ। ਹੁਣ ਜੇ ਅਕਾਲੀ ਦਲ ਦੇ ਹੁਣ ਪੋਲੀਟੀਕਲ ਏਮ, ਇੱਕ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਬਾਰੇ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗਾ ਜਿਹੜਾ ਕਿ ਬਹੁਤ ਇੰਪੋਰਟੈਂਟ ਹੈ। ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਜਦੋਂ ਮੈਂ ਖੇਤਰੀ ਦਲਾਂ ਦਾ ਚੈਪਟਰ ਸ਼ੁਰੂ ਕੀਤਾ ਸੀ, ਮੈਂ ਤੁਹਾਨੂੰ ਇੱਕ ਓਬਜ਼ਰਵੇਸ਼ਨ ਦਿੱਤੀ ਸੀ ਕਿ ਜਿੰਨੇ ਵੀ ਖੇਤਰੀ ਦਲ ਹੈਗੇ ਭਾਰਤ ਦੇ ਵਿੱਚ ਉਹ ਜਿਹੜਾ ਹੈ ਰਾਜ ਦੀ ਸਵਾਇਤਤਾ ਦੀ ਗੱਲ ਕਰਦੇ ਹੈ, ਰਾਜਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਫਾਈਨੈਂਸ਼ੀਅਲ ਪਾਵਰਸ ਦੇਣ ਦੀ ਗੱਲ ਕਰਦੇ ਹੈ, ਰਾਜਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਮਤਲਬ ਕੋਆਪਰੇਟਿਵ ਫੈਡਰਲਿਜ਼ਮ ਦੀ ਗੱਲ ਕਰਦੇ ਹੈ, ਜਿਹੜੀਆਂ ਸਰਕਾਰਾਂ ਹੈ ਉਹਨਾਂ ਦੀਆਂ ਪੂਰਾ ਜਿਹੜਾ ਆਪਣਾ ਟਰਮ ਪੂਰਾ ਕਰੇ ਇਹਦੀ ਵੀ ਗੱਲ ਕਰਦੇ ਹੈ। ਸੋ ਅਨੰਦਪੁਰ ਰੈਜ਼ੋਲੂਸ਼ਨ ਜਿਹੜਾ ਸੀਗਾ ਜਿਹੜੇ ਖੇਤਰ ਪੰਜਾਬ ਤੋਂ ਵੱਖ ਕਰਨ ਜਾਣ ਬੁੱਝ ਕੇ ਪੰਜਾਬ ਤੋਂ ਬਾਹਰ ਰੱਖੇ ਗਏ ਹਨ ਉਹਨਾਂ ਇਲਾਕਿਆਂ ਨੂੰ ਪੰਜਾਬ ਵਿੱਚ ਸ਼ਾਮਿਲ ਕਰਾਉਣਾ, ਮਤਲਬ ਅਨੰਦਪੁਰ ਰੈਜ਼ੋਲੂਸ਼ਨ ਦੀ ਜਿਹੜੀ ਪਹਿਲੀ ਸ਼ਰਤ ਸੀਗੀ। ਹੁਣ ਮੈਂ ਤੁਹਾਨੂੰ ਇਹਦੇ ਪਿੱਛੇ ਥੋੜ੍ਹਾ ਜਿਹਾ ਇਤਿਹਾਸ ਦੱਸ ਦਿੰਦਾ ਕਿ 1 ਨਵੰਬਰ 1966 ਨੂੰ ਪੰਜਾਬੀ ਸੂਬਾ ਬਣਾਇਆ ਗਿਆ ਸੀ, ਜਿਹੜੇ ਪੰਜਾਬੀ ਸਪੀਕਿੰਗ ਏਰੀਆ ਸੀਗੇ ਔਰ ਜਿਹੜੇ ਹਿੰਦੀ ਸਪੀਕਿੰਗ ਏਰੀਆ ਸੀਗੇ ਉਹਦੇ 'ਚੋਂ ਅਲੱਗ ਸਟੇਟ ਕ੍ਰੀਏਟ ਕਰ ਦਿੱਤੀ ਗਈ ਹਰਿਆਣਾ। ਠੀਕ ਹੈ। ਔਰ ਜਿਹੜੇ ਹਿਲੀ ਏਰੀਆ ਸੀਗੇ ਥੋੜ੍ਹੇ ਜਿਹੜੇ ਪੰਜਾਬ ਸੀਗੇ ਉਹ ਹਿਮਾਚਲ ਨੂੰ ਜਿਹੜਾ ਸੀਗਾ ਦੇ ਦਿੱਤੇ ਗਏ। ਸੋ ਫਿਰ ਪੰਜਾਬ ਰੀਔਰਗਨਾਈਜੇਸ਼ਨ ਜਿਹੜਾ ਕਾਨੂੰਨ ਹੈ ਉਹ 1 ਨਵੰਬਰ 1966 ਨੂੰ ਪਾਸ ਹੋਇਆ, ਜਿਸ ਤੋਂ ਬਾਅਦ ਜਿਹੜਾ ਪੰਜਾਬ ਸੀਗਾ ਸਿੱਖ ਮੈਜੋਰਿਟੀ ਸਟੇਟ ਬਣ ਗਿਆ ਔਰ ਉਹ ਜਿਹੜਾ ਸੀਗਾ ਪੰਜਾਬੀ ਸੂਬਾ ਜਿਹੜਾ ਸੀਗਾ ਕ੍ਰੀਏਟ ਕੀਤਾ ਗਿਆ ਔਰ ਉਹਦੇ ਵਿੱਚ ਜਿਹੜਾ ਅਬੋਹਰ ਆਪਣੇ ਜਿਹੜੇ ਇਲਾਕੇ ਦੋ ਇਲਾਕੇ ਜਿਹੜੇ ਆ ਹਰਿਆਣੇ ਦੇ ਵਿੱਚ ਚਲੇ ਗਏ, ਸੋ ਉਹ ਜਿਹੜੇ ਇਲਾਕੇ ਹਰਿਆਣੇ ਦੇ ਵਿੱਚ ਚਲੇ ਗਏ ਹੈ ਉਹ ਪੰਜਾਬ ਨੂੰ ਦਿੱਤੇ ਜਾਣ। ਫਿਰ ਇਸ ਨਵੇਂ ਪੰਜਾਬ ਦੇਸ਼ ਹੋਰ ਪ੍ਰਾਂਤਾਂ ਦੀ ਤਰ੍ਹਾਂ ਕੇਂਦਰ ਦੀ ਦਖਲ ਕੇਵਲ ਸੁਰੱਖਿਆ, ਵਿਦੇਸ਼ੀ ਸੰਬੰਧ, ਕਰੰਸੀ, ਡਾਕਦਾਰ ਉਹ ਜਿਹੜਾ ਕੌਨਫੈਡਰੇਸ਼ਨ ਦੇ ਜਾਂ ਸੰਘ ਬਣਾਉਣ ਦੇ ਫੇਵਰ ਦੇ ਵਿੱਚ ਹੈ ਕਿ ਸਿਰਫ ਕੁਛ ਜਿਹੜੇ ਹੈ ਸਬਜੈਕਟਸ ਜਿਹੜੇ ਹੈ ਉਹ ਕੇਂਦਰ ਸਰਕਾਰ ਦੇ ਹੱਥ ਵਿੱਚ ਹੋਣ, ਬਾਕੀ ਸਬਜੈਕਟਸ ਨੂੰ ਜਿਹੜਾ ਹੈ ਰਾਜ ਸਰਕਾਰ ਨੂੰ ਦੇ ਦਿੱਤਾ ਜਾਵੇ, ਤਾਂ ਕਿ ਜਿਹੜੀ ਸਟੇਟ ਸਰਕਾਰ ਹੈ ਮਤਲਬ ਕਿ ਸਸੈਸ਼ਨ ਫਰੋਮ ਸਟੇਟ ਦੀ ਗੱਲ ਜਿਹੜੀ ਹੈ ਇਹ ਕਰਦੇ ਹੈ।
फिर श्रोमणी अकाली दल ये यतन करेगा भारत के संविधान की वास्तविक रूप में संघीय बनाया जाए और इस दे सारे राज्यों नूं केंद्र विच समान अधिकार प्रतिनिधित्व समान अधिकार की गल करते हैं सारे स्टेट्स की समान अधिकार की गल करते हैं। फिर केंद्र अते राज्य सरकार सिख अधिकारियों अते कर्मचारियों नाल हुंदे अन्याय दे विरुद्ध संघर्ष करन अते उन्हां नूं न्याय दिवाउण। ठीक है जी। सो ये कुछ प्रमुख शर्तां सीगियां पर आनंदपुर साहब दे विच रेजोल्यूशन दे विच एक शर्त ये भी सी अगर केंद्र सरकार ये मंगा नहीं मानती तो जड़ा एक इंडिपेंडेंट जड़ी सिख स्टेट है वो क्रिएशन की जाए जिन्हों अपना खालिस्तान कहने हैं वो खालिस्तान की जड़ी जड़ा है वो और पानिया के नाल जड़े संबंधित मसले से पंजाब और हरियाणा दे विच उन्हों भी जड़ा सिगा सुलझाया जाए। फिर अगर पॉलिसीज अते प्रोग्राम्स की गल करिए 4 फरवरी 2017 ਨੂੰ ਪੰਜਾਬ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ 24 ਜਨਵਰੀ 2017 ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ। ਸੋ ਇਸ ਵੇਲੇ ਜਿਹੜੀ ਸ਼੍ਰੋਮਣੀ ਅਕਾਲੀ ਦਲ 1925 ਦੇ ਵਿੱਚ ਬਣੀ ਸੀ ਉਹਦੀ ਜਿਹੜੀ ਸਕਸੈਸਰ ਪਾਰਟੀ ਹੈ ਉਹ ਕੌਣ ਹੈ? ਅਕਾਲੀ ਦਲ ਬਾਦਲ। ਸੋ ਅਕਾਲੀ ਦਲ ਦਾ ਵੀ ਕਾਫੀ ਵਾਰੀ ਜਿਹੜਾ ਹੈ ਵਿਭਾਜਨ ਜਿਹੜਾ ਹੈਗਾ ਹੋਇਆ ਇਹਦੇ ਵਿੱਚ 2.5 ਏਕੜ किसान संबंधी जड़ियां सी काफ़ी नीतियां दी जड़े सी गल की गई 2.5 एकड़ तक जमीन वाले सारे किसानों का कर्जा माफ किया जाएगा। MSP तो अलावा किसानों कणक ते झोने ते 100 रुपए प्रति क्विंटल बोनस दिता जाएगा। हर छोटे किसान नूं 1 लाख रुपए तक ब्याज रहित खेतीबाड़ी कर्जा दिता जाए। खेतीबाड़ी कर्जे की गल करते हैं। फिर जिहड़े किसानों का कर्जा चल रहा उन्हूं माफ करन दी गल करते हैं। फिर MSP तो अलावा कणक उत्ते जिहड़ा है 100 रुपए प्रति क्विंटल जिहड़ा है बोनस जिहड़ा है दिते जाण दी गल करदे है। हर एक किसान लई ट्यूबवैल कनैक्शन की गल करदे है। फिर दिन वेले मुफ्त अते लगातार 10 घंटे बिजली सप्लाई की गल करदे है। कुदरती आफत समय मजदूरां नूं 10% कुदरती आफत राहत दिती जाएगी। सो ये जिहड़ियां पॉलिसीज़ की गल की ये 2017 का जिहड़ा चोन घोषणा पत्र से अकाली दल का उहदे विच क्योंकि पंजाब दे विच जिहड़े असैम्बली इलैक्शन हैगे है वह 2022 दे विच फरवरी दे विच ड्यू है। सो असी क्योंकि उदों तक तुहाडे जिहड़े पेपर हो जाने हैं सो इस करके जिहड़ा है तुहानूं 2017 वाला जिहड़ा मैनीफेस्टो है उहनूं ही फॉलो करना पैणा। फिर जिहड़े अनुसूचित जातियां पिछड़ियां श्रेणियां दे नीले कार्ड धारक जनरल श्रेणी के गरीब परिवारों नूं जिहड़ा है उन्हां दी भलाई वास्ते इन्हां ने काफ़ी स्कीमां की घोषणा कीता सी। ठीक है जी। 10 रुपए जिदा फॉर एग्जाम्पल 10 रुपए प्रति किलो दे हिसाब नाल 5 किले खंड ते 25 प्रति किलो हिसाब दे नाल 2 किलो घिओ दिता जाएगा। भलाई पेंशन बीमा योजना की गल करते हैं राशि 50,000 तो वधा के 1 लाख की जाएगी। सो नौजवानों नूं रोज़गार देने की गल करते हैं। सिक्ख्या संबंधी जिहड़े है सिक्ख्या स्कूलों नूं जिहड़ा है फिर समार्ट स्कूल्स की गल करते हैं। डॉक्टर हरिगोबिंद खुराना स्कॉलरशिप वजीफा की जिहड़ी राशि उहनूं वधाया जाऊगा 30,000 तो 50,000 किया जाऊगा। सो इदां दीआं थोड़ियां जिहियां पॉलिसियां जिहड़ियां सीगियां इन्हां ने अपने घोषणा पत्र जिहड़ा सीगा 2017 दा उहदे विच उहदा जिहड़ा सीगा जिक्र जिहड़ा सीगा वो। ठीक है जी। हुण जे इन्हां दी इलैक्टोरल परफॉर्मेंस की गल करिए 1945 जो संविधान सभा तो पहला जो इलैक्शन होए तो अकाली दल ने सिर्फ 2 सीटा जीतियां। फिर जो पहली लोग सभा के इलैक्शन होए उहदे विच 4 सीटा फिर 57 च 0 फिर 62 दे विच 3 सीटा फिर 71 दे विच 1 सीट फिर 77 दे विच 9 सीटा फिर 7th लोग सभा जिहड़ी हुई 1980 च 1 सीट फिर 84 च 7 सीटा फिर 84 दे विच 0 सीट 89 च भी 0 सीट 8 सीटा जिहड़ियां 91 च ते 8 सीटा 98 च उस तो बाद 10 सीटा 99 च 2004 दे विच जिहड़ियां 8 सीटा 4 सीटा 2009 च मिलियां ते 2014 च भी 4 सीटा मिलियां अते 2019 च जिहड़ियां 4 सीटा मिलियां। सो इस दे नाल जिहड़ा साडा सिलेबस जिहड़ा है खत्म हुंदा। इक्को ही लैक्चर दे विच जिहड़ा है अपना ये टॉपिक जिहड़ा है वो
कवर हो गया। सो मैं अज का लैक्चर जिहड़ा है इत्थे ही समाप्त करदा हां। इहदे नाल बी ए फोर्थ सेमेस्टर का थोड़ा सिलेबस जिहड़ा है कंप्लीट है। तो अज जिहड़ी है थोड़ी जिहड़ी 1 बजे वाली क्लास है वह नहीं लगेगी, वह मैं कल घरों जिहड़ी है थोड़ी 1 बजे वाली क्लास लगेगी। तो अपने डाउट्स लैके रखियो तो आप 1-2 लैक्चर होर लाने हैं, उस तो बाद थोड़ा जिहड़ा है काम जिहड़ा है खत्म है। और अपना पढ़ो, पेपरों की तैयारी करो। बेस्ट ऑफ लक, थैंक यू फॉर अटेंडिंग दिस क्लास। And